ਤੁਹਾਨੂੰ ਨਹੀਂ ਜਾਣਦਾ ਜਵਾਨਾ ਤੂੰ ਇਹ ਅਸੀਂ ਵੀ ਕਰ ਲੈਂਦੇ ਤੂੰ ਕਾਹਦਾ ਬਦਮਾਸ਼ ਚਮਕਦਾਰ ਵੜ ਕੇ ਵੇ ਤੇਰੇ ਪੈਰ ਮਿੱਥੇ ਜਾਣੇ ਉਹ ਅੱਛੂ ਮੁੱਠ ਬੰਦ ਕਰੇ ਤੇ ਸਾਰਾ ਜਾਨ ਉਹਦੀ ਮੁੱਠ ਚ ਆ ਜਾਂਦਾ ਮੁੱਠ ਛੱਡ ਦੇ ਮੁੱਠ ਛੱਡ ਦੇ ਆਇਆ ਪਹਿਲਵਾਨ ਸ਼ਹਿਜ਼ਾਦਾ ਇੱਕ ਵਾਰੀ ਮੈਂ ਵੇਖਿਆ ਚੌਂਕ ਦੇ ਵਿੱਚ ਬਦਮਾਸ਼ ਖਲੋਤਾ ਹੈ ਮੱਖੇ ਤੇ ਤਿਉੜੀ ਅੱਖ ਲਾ ਲੇ ਆਏ ਮੈਂ ਕਿਹਾ ਕੋਈ ਬੰਦਾ ਵੱਡੇਗਾ ਇਧਰੋਂ ਚਿੰਗਜੀ ਵਾਲਾ ਆਇਆ ਉਹਨੇ ਡਰ ਕੇ ਚਿੰਗਜੀ ਭਜਾਤਾ ਆ ਚਿੰਗਜੀ ਵਾਲਾ ਅੱਗੇ ਅੱਗੇ ਬਦਮਾਸ਼ ਪਿੱਛੇ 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 ਚਿੰਗਜੀ ਵਾਲਾ ਅੱਗੇ ਅੱਗੇ ਬਦਮਾਸ਼ ਪਿੱਛੇ ਪਿੱਛੇ ਨਹੀਂ ਪਾਇਆ ਉਹਨੇ ਪੱਲੋ ਕੀ ਕਹਿ ਰਹੇ ਆ ਕੀ ਕਹਿ ਰਹੇ ਆ ਗੁਰਦੇ ਦਾਏ ਪਾਏ ਗੁਰਦੇ ਦਾਏ ਪਾਏ ਦਾਏ ਤਰੀਫਾ ਕਰ ਤਰੀਫਾ ਕਰ ਜ਼ਿੰਦਗੀ ਚਾਹੁੰਦੇ ਤੇ ਤਰੀਫਾ ਕਰ ਪਵਾਣ ਸ਼ਹਿਜ਼ਾਦਾ ਪਹਿਲਵਾਨ ਮੈਂ ਕਿਹਾ ਪਹਿਲਵਾਨ ਨੂੰ ਮੈਂ ਹੀਰਾ ਮੰਡੀ ਵੇਖਿਆ ਅੱਛਾ ਇੰਜ ਕਰਕੇ ਪੌੜੀਆਂ ਚੜਿਆ ਤੱਕ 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 ਫਿਰ ਨੂੰ ਠੁੱਡਾ ਮਾਰਿਆ ਤੇ ਰੌਲਾ ਪਾਤਾ ਪਾਤਾ ਅੱਛਾ ਪਾ ਬੰਦ ਕਰ ਦੇ ਪੈਣਾ ਡਾਂਸਰ ਹੋ ਰਹਾ ਭਗਵਾਨ ਕੀ ਕਹਿ ਰਹੇ ਕੀ ਕਹਿ ਰਹੇ ਕਿਹੜੇ ਛਾਪੇ ਪਵਾ ਰਹੇ ਮੈਨੂੰ ਲੱਗਦਾ ਤੈਨੂੰ ਜ਼ਿੰਦਗੀ ਨਾਲ ਪਿਆਰ ਨਹੀਂ ਪਵਾ ਰਹੇ ਪਹਿਲਵਾਨ ਪਿਆਰ ਹੈਗਾ ਸ਼ਹਿਜ਼ਾਦਾ ਪਹਿਲਵਾਨ ਫਰਮਾਸ਼ੇ ਓ ਬਦਮਾਸ਼ਾ ਓਏ ਇੰਜ ਇੰਜ ਕਰ ਲੈਣਾ ਕਰ ਲੈਣਾ ਚੱਲ ਪਹਿਲਵਾਨੇ ਗੁਰਦੇ ਦਾਏ ਪਏ ਗੁਰਦੇ ਦਾਏ ਪਏ ਉਹ ਅੰਦਰ ਜ਼ਰਾ ਬੀਪੀ ਚੈੱਕ ਕਰ ਦੇ ਸਾਡਾ ਕੀ ਬਕਵਾਸ ਕਰ ਰਹੇ ਹੈ ਜ਼ਿੰਦਗੀ ਨਾਲ ਪਿਆਰ ਹੈ ਪਿਆਰ ਹੈ ਪਹਿਲਵਾਨ ਤੇ ਫਿਰ ਤਰੀਫਾਂ ਕਰ ਪਾਉਂਦੀਆਂ ਓਏ ਕਹਿ ਮੈਂ ਪੁੱਤਰ ਆ ਪੰਜਾਂ ਦਰਿਆਵਾਂ ਦਾ ਓਏ ਮੈਂ ਪੁੱਤਰ ਆ ਪੰਜਾਂ ਦਰਿਆਵਾਂ ਦਾ ਇਹ ਇਕੱਲੇ ਬੰਦੇ ਦਾ ਕੰਮ ਹੀ ਨਹੀਂ ਫਿਰ ਪਵਾਨੇ ਕੀ ਕਹਿ ਰਹੇ ਕੀ ਕਹਿ ਰਹੇ ਗੁਰਦੇ ਦਾਏ ਪਾਏ ਗੁਰਦੇ ਦਾਏ ਪਾਏ ਤਰੀਫਾਂ ਕਰ ਪਵਾਨੇ ਪਹਿਲਵਾਨ ਗੁਰਦੇ ਉੱਚੇ ਨੀਵੇਂ ਕਰ ਲਾ ਹੁੰਦੇ ਹੀ ਦਾਏ ਪਾਏ ਆ ਆਏ ਪਹਿਲਵਾਨ ਜੇ ਗੁਰਦੇ ਦਾਏ ਪਾਏ ਦਾ ਇੰਨਾ ਹੀ ਅਹਿਸਾਸ ਆ ਪੱਖਾ ਵਾਪਸ ਨਹੀਂ ਕਰਨਾ ਤੇ ਸਾਲਿਆ ਕਿਸ਼ਤਾਂ ਦੇ ਕੀ ਕਹਿ ਰਹੇ ਕੀ ਕਹਿ ਰਹੇ ਗੁਰਦੇ ਦਾਏ ਪਾਏ ਗੁਰਦੇ ਦਾਏ ਪਾਏ ਕਿਸ਼ਤਾਂ ਨਹੀਂ ਦੇਣੀਆਂ ਮਸੀਤੇ ਲਵਾ ਦੇ ਓਏ ਬਕਵਾਸ ਬੰਦ ਕਰ ਸ਼ਹਿਜ਼ਾਦਾ ਪਹਿਲਵਾਨ ਬੱਬਰ ਸ਼ੇਰ ਚੀਤਾ ਕਿਸੇ ਕੁੱਤੀ ਨਸਲ ਦਾ ਪਹਿਲਵਾਨ ਪਿਛਾ ਓ ਪਹਿਲਵਾਨ ਅੱਖਾਂ ਥੱਲੇ ਕਰ ਓ ਕੀ ਕਹਿ ਰਿਹਾ ਬਾਬਾ ਮੈਂ ਤੈਨਾਂ ਅੱਖ ਥੱਲੇ ਕਰ ਓ ਨਹੀਂ ਹੁੰਦੀ ਓ ਕਿਉਂ ਓਏ ਮੈਨੂੰ ਪੱਠਿਆਂ ਦਾ ਮਸਲਾ ਹੀ ਓ ਬਾਬਾ ਮੈਂ ਤੈਨੂੰ ਦੱਸਦਿਆਂ ਓਏ ਆਪਣੇ ਚਿੱਚੇ ਝਾਟੇ ਦਾ ਬਾਬਾ ਹਿਆ ਕਰ ਲੈ ਮੈਨੂੰ ਲੱਗਦਾ ਤੂੰ ਸਾਡੇ ਨਾਲ ਧਰੋਹ ਕੀਤਾ ਕਾਹਦਾ ਧਰੋਹ ਓਏ ਸਾਡੀ ਮੰਗੇਤਰ ਨੂੰ ਕਿਸੇ ਤੂਤੀ ਫੜਦ ਨਾਲ ਤੂੰ ਉਹਦੇ ਰਚਾ ਕਰ ਰਿਹਾ ਵਿਆ ਓਏ ਬਾਬਾ ਜੀ ਇਦਾਂ ਦੀ ਕੋਈ ਗੱਲ ਹੋਈ ਤੇ ਲਾਸ਼ਾਂ ਦੇ ਢੇਰ ਲਾ ਦੇਵਾਂਗਾ ਓ ਗੱਲ ਸੁਣ ਲਾ ਬਕਵਾਸ ਬੰਦ ਕਰ ਬਦਮਾਸ਼ਾ ਓ ਕੀ ਕਹਿ ਰਹੀ ਬਾਬਾ ਓ ਮੇਰੀ ਬੱਚੀ ਦਾ ਤੇਰੀ ਜ਼ੁਬਾਨ ਤੇ ਛਾਲੇ ਨਿਕਲਣ ਇਹਦੇ ਤੇ ਨਾਂ ਨਹੀਂ ਆਉਣਾ ਚਾਹੀਦਾ ਓ ਕੀ ਕਹਿ ਰਹੀ ਹੈ ਓ ਮੈਂ ਆਪਣੀ ਬੱਚੀ ਦਾ ਰਿਸ਼ਤਾ ਆ ਬਾਦਸ਼ਾਹ ਤੂਤੀ ਫੜ ਨਾਲ ਤੈਅ ਕਰਤਾ ਓਏ ਉਸ ਬਾਦਸ਼ਾਹ ਦੀ ਅਸੀਂ ਦੀ ਤੇ ਅਸੀਂ ਓਦਾਂ ਹੀ ਗੁੱਸੇ ਜਾਗਾ ਉਹ ਪਾਗਲਾ ਨੌਕਰ ਤੇ ਮਾਲਕਾਂ ਪਿੱਛੇ ਜਾਨ ਦੇ ਦਿੰਦੇ ਨੇ ਤੂੰ ਉਹਨੂੰ ਇੱਕ ਦੋ ਚੰਨਾ ਦੇ ਖਾ ਬਾਅਦ ਚੋਂ ਪਰਚਾ ਦੇ ਕਰਾਵਾਂਗੇ
करना चाहते हैं।
ਗੁੱਸਾ ਕਰ ਗਿਆ ਮੈਨੂੰ ਲੱਗਦਾ ਘਰ ਜਾ ਕੇ ਇਸ਼ਨਾਨ ਨਹੀਂ ਕਰਾਉਣਗੇ ਬਾਹਰ ਕਰਾਉਣਗੇ ਕਿਤੇ ਯਾਰ ਮੰਨ ਬਾਦਸ਼ਾਹ ਤੈਨੂੰ ਮੈਂ ਖੱਤੀ ਦੇ ਕਹਿਣ ਨੇ ਮੈਂ ਬਾਦਸ਼ਾਹ ਵਾਂ ਤੂੰ ਯਾਰ ਛੇ ਲੈਸਰਾਂ ਕੀਤੀਆਂ ਤੁਸੀਂ ਮੰਨਣ ਨਹੀਂ ਦੇ ਸਾਲਿਓ माफी चाहते हैं बादशाह ए सलाम माफी कर दिया तो मान ले तुसी मैं बादशाह ना यार मान लिया है बादशाह ए सलाम अते अदर सऊदी अरब हल आ तेरी ना केड़ी भैन निकल रही है यार ये सऊदी अरब के कहन लग तन पता है भी अते अदर ते पता की कहना चलो जदा कह देंगे नहीं सऊदी अरब आलम पना जान की अमान पाऊं ते कर्ज करूं बोला जाए रक्षा करा लो आज मेरी मोटरसाइकिल ठीक नहीं है बाथो ले सलामत ये किधर को लगा दिया सारी बादशाही पुठी हो बादशाह सलामत आपने खोती की याद दिला दी है बादशाह सलामत वो ऐसे नहीं होती वो कैसे होती बाद में अच्छी होती है कंफर्म किया आपने अत्ते अदब सऊदी अरब इन्हू है नहीं कमाया ने खती दे ओए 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 बादशाह भाई मैं मन जा तेरी मिन्नत वा बादशाह अत्ते अदब सऊदी अरब माफी चाहते हैं माफी चाहते हैं सलामत अच्छे होते बोला जाए हम पे तर्स किया जाए जान की अमान पाऊते कर्ज करूं जी बोले हमारी गर्दन उड़ा दी जाए अच्छे होते वो क्यों हमने मलका आलिया को नहाते हुए देख लिया हजार वरी क्या भी कपड़ा के पाला कर कंजर था था फिर रहे हमेशा ही कंजरी चाहिए वो तो नहीं है बादशाह सलामत उसका लड़का है मेरा काशब जवान हो गया बादशाह सलामत उसकी गर्दन ना उतारे आप क्यों आप बाथरूम का दरवाजा बदले उसमें सराख है हर बंदा देखता है तेरी मेहरबानी राशि तेरी मेहरबानी सराख सोना गाना गाने नहीं है यार दिल को छुपाना सारे ड्रेसल की मनो यार संतला की भैन कटा जी तू बादशाह यार की हो सलामत ये कौन है अपनी जुबान डाकला चाचा कह रहे भाई साहब कोई बादशाह बूछा नहीं हो तेरी मेहरबानी पुराने महल का कबाड़िया जी लाई फरमान क्यों भुल गया जिदे च रब कहंदा कि मैं जिदे बंदे कोलों बहुत ज्यादा खुश हुंदा उदों धीए ता करना और चाचा रब धी दे के नाल ये भी कहंदा कि जा दुनिया च हुण तेरा बाजू मैं आप बन जावांगा और चाचा ਧੀਆਂ ਲਈ ਕਾਰਾਂ ਕੋਠੀਆਂ ਤੇ ਬੰਗਲੇ ਨਹੀਂ ਮੰਗੀ ਦੇ ਸੋਹਣੇ ਰੱਬ ਕੋਲੋਂ ਚੰਗੇ ਨਸੀਬ ਮੰਗੀ ਮੈਂ ਭੁਲੇਖੇ ਚ ਰਹਿ ਗਿਆ ਸੀ ਉਹ ਤੇਰੀ ਭੈਣ ਦੀ ਤੁਕੀ ਹੋਏ